वार में गुरु जी का खास वार में गुरु जी की पतत पावन भगत वचन मनुखता दे रहे पर धन धन सतगुरु श्री गुरु ग्रंथ साहिब सच्चे पातशाह जी की पावन हजूरी विच अत्यंत श्रद्धा सहित शाम के दीवाना में आप जी गुरु बैठे हो पागा भरिया समा साहिब की कृपा सदका प्राप्त होया है। इस वक्त को सफला बनाने का जतन करिए। गुर इतिहास की पावन कथा के आप जी ने सरवण किया सी काबल की धरती से गुरु नानक साहब सच्चे पातशाह जदों आए मुसलमान लोगों ने सतगुरां नूं मसीत विचों बाहर कढ़न की कोशिश की। मुल्ला बड़े हंकार विच बोलदा है तिखी लोक चोक तो बाद गुरु नानक साहब सच्चे पातशाह जी मसीत उत्ते सवार होए हवा दे विच उड़ा दित्ती। काबल के आसे पासे सतगुरां ने मसीत का गेड़ा लाया। शहर के राजियां ने मौलवी काजियां ने जाड़िया इत्थे वड्डे पीरां दे पीर हन माफियां मंगियां ते अरदासां कीतियां ता मसीत अपनी थां ते स्थित होई। मुल्ला ने सतगुरां दे चरणां नूं परसे है गुस्ताखी मंगी है पीरां दे पीर रह पर जाण के गुरु पातशाह नूं सिखी दी दात मंगी है। गुरु नानक साहिब सच्चे पातशाह जी इत्थों दे लोकां नूं किरत करन दा उपदेश ते होमे नूं त्यागण दा उपदेश बख्शिश कीता। एक खुदा नूं जपण दे बारे इन्हां लोकां नूं जोड़िया। सारे प्रकरणां नूं आप जी ने विस्थार सहित सरवण कीता है। आओ कुछ समां मन बिरतियां नूं एकाग्र चित बनाईए। प्रेम दी पाओ सांझ बख्शो आसीस गज वज के आखो जी सतनाम श्री वाहे गुरु साहिब जी सतनाम श्री वाहे गुरु साहिब जी। अंत काल में होई सहाई करे जे कल मल देहे मिटाई। जगत गुरु गुरु नानक साहब सच्चे पातशाह जी के पास काबल के जिन्ने भी सलामत लोग सन
उन्होंने निशानी के तौर पर सतगुरां के पासों खराब होगी। गुरु साहब जी ने अपने एक चरण की खराब इन्हों लोगों बख्शी, एक चरण की खराब हिंदू लोगों। इस मसीत विच खड़ाव नूं रख के दिन रात इहदी पूजा करदे ने। भगती बंदगी ते किरत दा उपदेश दे के गुरु नानक साहिब महाराज इह कुरबाना हो गए। काबल दे इलाके विच सतगुरां ने 3 तों 4 थावां ते चरण पाए, जिथे जिथे भी सच्चे पातशाह विचरदे गए। अज उन्हां थावां ते भी सतगुरां दीआं यादगारां सुभाई मान, क्योंकि इन्हां लोकां दे विच कट्टड़वाद बहुत सी, रब नूं मन्नदे जरूर सी पर रब दी विचारधारा ते चलना बड़ा औखा सी। गुरु नानक साहिब महाराज किरत करो नाम जपो ते वंड छको दा उपदेश दे के इथों दी संगत तो आग्या लेके अगे जा रहे हन। कीजै संत सेव मन लाई, तिनके बचन सुनत सुख पाई। जांदियां नूं सतगुरां ने कह दिता भाई संतां साधुआं महापुरखां दी सेवा करियो किसे धर्म दे वी हो, पर कौन पूरे, क्योंकि ये लोग किसे नूं अपनी मसीत विच नहीं सी आउण दिंदे। पर साहब कहिंदे साधु महापुरख रब दे प्यारे भगती वाले ओ किसे मजहब नाल जुड़े होण, उहनां दी आओ भगत करदी ਇਹ ਕੀਤੀ ਹੋਈ ਸੇਵਾ ਦਰਗਾਹ ਵਿੱਚ ਫਲਦੀ ਹੈ। ਜਿਦੈ ਵਿਚਾਰ ਕਮਾਵਹਿ ਸੋ ਤਾਬੇ ਹੋਵੇ ਸੁਖ ਲੋਕਹਿ ਦੋ। ਸਤਿਗੁਰਾਂ ਦਾ ਇਹ ਬਚਨ ਸੁਣ ਕੇ ਇੱਥੋਂ ਦੇ ਲੋਕਾਂ ਨੇ ਕਮਾਉਣਾ ਸ਼ੁਰੂ ਕੀਤਾ ਲੱਗਿਆ ਤੇ ਬਹੁਤ ਔਖਾ ਕਮਾਉਣਾ, ਪਰ ਜਿਉਂ ਕਮਾਉਣ ਲੱਗੇ ਆ ਕਹਿੰਦੇ ਆਨੰਦ ਬਣ ਗਿਆ, ਈਰਖਾ ਮੁੱਕ ਗਈ, ਵੈਰ ਵਿਰੋਧ ਖਤਮ ਹੋ ਗਿਆ, ਨਾ ਕੋਈ ਉੱਚਾ ਲੱਗੇ ਨਾ ਕੋਈ ਨੀਵਾਂ ਲੱਗੇ। ਜਿਹਨੂੰ ਵੇਖਦੇ ਨੇ ਰੱਬ ਦਾ ਪਿਆਰਾ ਹੀ ਵੇਖਦੇ ਆ ਵੀ ਇਹ ਵੀ ਖੁਦਾ ਦਾ ਸਾਜਿਆ ਹੋਇਆ। ਲੋਕ ਸ਼ਾਂਤ ਰਹਿਣ ਲੱਗ ਪਏ, ਲੜਾਈ ਝਗੜੇ ਦੁਵੈਸ਼ ਤਾਂ ਮੁੱਕ ਗਈ। ਹਰ ਵੇਲੇ ਸਤਿਗੁਰਾਂ ਨੂੰ ਚੇਤੇ ਕਰਦੇ ਨੇ ਆਪਣੀ ਉਸ ਧਰਮ ਦੀ ਥਾਂ ਤੇ ਬੈਠ, ਬੜੀ ਪ੍ਰੀਤ ਵਿੱਚ ਭਿੱਜੇ ਰਹਿੰਦੇ ਆ। ਹੁਣ ਬਿਰਤੀ ਬਣ ਗਈ ਮੁਸਲਮਾਨ ਮੋਮ ਦਿਲ ਹੋ ਗਿਆ, ਅੰਦਰ ਮੋਮ ਵਰਗਾ ਹੋ ਗਿਆ, ਸਖਤ ਪੁਣਾ ਖਤਮ ਹੀ ਹੋ ਗਿਆ। ਕਿਸੇ ਨਾਲ ਵੈਰ ਕਮਾਉਂਦੇ ਨਹੀਂ, ਦਿਵਸ ਰਹਿ ਕੇ ਜਗਤੀ ਸਾ ਨਾਮ ਜਪਨ ਕੋ ਦੇ ਉਪਦੇਸ਼ਾ। ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਸੀ ਨਾਮ ਜਪਣ ਦਾ, ਉਹ ਭਾਵੇਂ ਰਾਮ ਕਹਿ ਲਓ, ਅੱਲਾਹ ਕਹਿ ਲਓ, ਖੁਦਾ ਕਹਿ ਲਓ, ਮੌਲਾ ਕਹਿ ਲਓ, ਬੜੀ ਭਾਵਨਾ ਦੇ ਨਾਲ ਲੋਕ ਨਾਮ ਜਪਣ ਲੱਗ ਪਏ ਤੇ ਗੁਰੂ ਸਾਹਿਬ ਬਹੁਤ ਪ੍ਰਸੰਨ ਚਿੱਤ ਹੋਏ। ਕਾਬਲ ਤੋਂ ਸਤਿਗੁਰੂ ਨਿਕਲੇ ਨੇ, ਅਫਗਾਨ ਦੀਆਂ ਸੁੰਨੀਆਂ ਪਹਾੜੀਆਂ ਵਿੱਚ ਵਿਚਰਦੇ ਨੇ, ਉਹਨਾਂ ਲੋਕਾਂ ਨੂੰ ਤਾਰਦੇ ਆ ਜਿਨ੍ਹਾਂ ਦੇ ਦਿਲ ਕੱਪੀ ਸਨ, ਮਨ ਵਿੱਚ ਛਲ ਵੜ ਹੈ, ਕਿਸੇ ਨਾਲ ਲਿਹਾਜ਼ ਨਹੀਂ ਕਰਦੇ। ਇਹਨਾਂ ਲੋਕਾਂ ਨੂੰ ਗੁਰੂ ਪਾਤਸ਼ਾਹ ਨੇ ਚੰਗੇ ਰਾਹ ਪਾ ਕੇ ਸਿਖਾਇਆ, ਭਾਈ ਬਲੀ ਇੱਕ ਪਰਮਾਤਮਾ, ਰੱਬ ਤੋਂ ਬਗੈਰ ਕੋਈ ਬਲੀ ਨਹੀਂ ਹੁੰਦਾ। ਵਿਦਾ ਹੋਈ 3 ਧੀ ਗੁਣ ਖਾਨੀ, ਆਨ ਥਾਨ ਗਮਨੇ ਸੁਖਦਾਨੀ। ਅਫਗਾਨਿਸਤਾਨ ਬਹੁਤ ਵੱਡਾ ਦੇਸ਼ ਹੈ, ਸਤਿਗੁਰੂ ਜੀ ਰੇਤੇ ਦੇ ਪਹਾੜਾਂ ਵਿੱਚ ਵਿਰਾਨ ਇਲਾਕਿਆਂ ਵਿੱਚ ਵਿਚਰਦੇ ਨੇ, ਕਿਤੇ ਪਾਣੀ ਮਿਲ ਜਾਂਦਾ ਕਿਤੇ ਨਹੀਂ ਮਿਲਦਾ, ਕਿਤੇ ਬੜੀ ਦੂਰ ਚੰਦ ਲੋਕਾਂ ਦੇ ਘਰ ਹੁੰਦੇ ਆ। ਹਰ ਥਾਂ 'ਤੇ ਸਤਿਗੁਰ ਵਿਚਰਦੇ ਰਹੇ, ਕਈ ਦਿਨ ਸੱਚੇ ਪਾਤਸ਼ਾਹ ਨੇ ਇੱਥੇ ਬਤੀਤ ਕੀਤੇ ਅਫਗਾਨਿਸਤਾਨ ਵਿੱਚ। ਸਿੱਧੇ ਰਾਹ ਪਾਇਆ ਭਗਤ ਜੁਗਤ ਸਿਧਾਈ, ਗੁਰੂ ਨਾਨਕ ਸਾਹਿਬ ਜੀ ਦਾ ਨਾਮ ਜਪਣ ਲੱਗ ਪਏ ਲੋਕ, ਪਰ ਗੁਰੂ ਸਾਹਿਬ ਕਹਿੰਦੇ ਸਾਡਾ ਨਾਂ ਨਹੀਂ ਜਪਣਾ, ਨਾਮ ਜਪਣਾ ਆ ਕਲ ਪੁਰਖ ਦਾ, ਜਿਸ ਨੇ ਸ੍ਰਿਸ਼ਟੀ ਸਾਜੀ ਹੈ।
कब संतोख सिंह जच दना सतनाम देव दुखे हना। महाकवि भाई संतोख सिंह जी गुरु नानक साहब सच्चे पातशाह ते पावन प्रसंगा का वर्णन करते हुए सिफत करते ने कहते साहिबा तेरे केड़े केड़े गुणा वा की मैं वर्णन करा मेरी बुद्ध मेरी मत मेरी अकल ऐने योगी नहीं है मैं समुची तेरी वड्याई नू कथन विच कथन करा दोहरा श्री सतगुर के शब्द में लगे जे सिख सुख संग तिन चरणन पर बंदना करे सदा सो मंग। अगले प्रसंगा की आरंभता करते हुए फरमाते ने कहिंदे जिन्हां गुरसिखां दे हिरदे विच गुरु का शब्द कवि कहिंदे मैं उन्हां नूं सदा ही बंदना ऐसे गुरमुखां का ध्यान धर के रब्बा मैं तेरा ध्यान करा नित्य अरदास करते ना सही प्यारे मेल जिन्हां मिलिया तेरा नाम जीते आते तेरे नाम का जिक्र बाद विच होया पहला जिक्र तेरे प्यारियां दा जो तेरे नाल जुड़े हुए ने तैनू जपदे ने तैनू ध्यांदे ने रब्बा पहला मैनू उन्हां नूं मिला ते जुड़े हुए मिलणगे ते मैनू जोड़ देणगे जो आप जुड़े है जुड़न की समर्था रखदा है। कवि कहिंदे ऐसे गुरमुख जन रब दे प्यारे बंदगी वाले साधुआं दे चरणां विच मेरी बंदना है मैं आसीस मंगदा गुरु की कथा गुरु की महिमा करे मैं तो लख गुनाह लख गलतियां हो सकती हैं मैं समर्थ नहीं हाँ मैं पूर्ण नहीं हाँ फिर भी कोशिश करता सच्चे पातशाह अपनी महिमा आप ही करा लेना। श्री बाला सुंदर वाच चौपाई श्री अंगद सुनिए गुण पावनी आगे कीन गुरु पुन गवनी। भाई बाला की बेनती करते हैं गुरु अंगद दे पातशाह जदों असी काबल तो निकले हालाता बहुत बढ़िया अफगानिस्तान अज भी एक देश बहुत बड़ा है बेशक उत्थे मुसलमान लोगों की वसों बहुत ज्यादा उदों भी ऐसे हालात सन जिन्हें भी धारवी आए अज तक हिंदुस्तान से कब्जा करने वाले चाहे कोई इराक तो चले है ईरान तो चले है तो कई बार कोई अफगान तो भी चले है अफगान के लोग बड़े लड़ाके हैं दुनिया में अज तक अफगानिस्तान के लोगों को कोई नहीं जित सकया पिछले दिन भी आप जी ने 22 साल अमेरिका अफगान की धरती से कब्जा करके बैठा है आखिरकार उन्होंने भी अपन फौजा लेके जाना पड़ा जे इस देश में किसी ने सर किया तो गुरु नानक साहब के इस पंथ खालसे ने कदे सर किया कदे किया वो नहीं क्योंकि वह रूह ही हो सकता कि जमराव का किला ला के बन मार कि अफगानिया दर्दियां सुथना पाया पै गई अज तो साढ़े पंजाब वाले बन के पगा औरतों के लिबास सलवार पाई करते हैं कहते इतिहास पढ़ के तो वेखो मर्दा की निशानी थोड़ा है ये हरी सिंह नलूआ तो डरते हुए उस वेले लोग इस्लाम के सलवार पा पा के जान बचाते कि सिखा सामने असी आ ना जाइए इतने लुकते फिरते उदो सलवार जिहड़ियां खालसे ने उन्हां लोगों को पवाईया सुख नाल अज पंजाबी पाके बड़ी शान बनाउंदे आ खुसद नाम सलवार मर्दां दा गहना नहीं औरतां दा ते उन्हां समें दे लोगों ने जे पाईया मजबूरी बस पाईया क्योंकि दुश्मन की जरूरत नहीं सी सामने हमला करन दी औरतां दे भेस विच आउणा बुरके पाउणे सलवार पाउणियां हमला करना पेस बटा के भज जाना दौड़ जाना ते अज ओ सिख कहाउण वाले करी जांदे जगत गुरु गुरु नानक साहिब महाराज इस वेले आए उदों भी इत्थे बहुत कुछ होना सी पहले दिन तो ही कतलोगार चल रही सी इत्थों दे लोग किसे तो दगदे नहीं
किसी की परवाह नहीं करते तो पीर फकीर इन्ना सामने की तो गुरु पातशाह ऐसा औखिया घाटिया च गुजरते रहे औखे औखे राह तो चढ़ते रहे कहते सारे का सारा इलाका सतगुरां ने सर किया जाट पंथ में खेत निहारा पाके चने खरे एक सारा। चलते चलते गुरु नानक साहब महाराज एक ऐसे इलाके आए जिथे छोलिया की खेती हो रही थी। अफगान दे विच अज भी छोलिया की खेती बहुत ज्यादा है, इस करके चिट्टे छोलिया आप काबली छोले कहते हैं बहुत ज्यादा क्योंकि पानी घट है। छोलिया की फसल जा राजस्थान जा साडे मध्य प्रदेश ते जा अफगान विच बहुत ज्यादा होंगी। गुरु नानक साहब महाराज चलते चलते एक ऐसे इलाके विच आए कहते जिथे छोलिया का खेत सी हरी भरी फसल क्योंकि घट पानी फसलों ने कई दिन तो भुख सता रही है प्यास भी लगी है। मौज के मालिक गुरु पातशाह एक खेत को आए ने कि जिते हरे छोले लगे फिर छोलिया कह दो मालिक बड़ी देर खड़े रहे खेत वाल वेखते रहे पर इस खेत का मालिक कितने भी कोई नजर ना आया। ਵੇਖ ਮਰਦਾਨੇ ਜਿਦਾ ਲਭਾਇਆ ਸ਼੍ਰੀ ਨਾਨਕ ਸੰਗ ਬੈਣ ਲਾਇਆ। ਜਦੋਂ ਸਤਿਗੁਰੂ ਜੀ ਖੇਤ ਦੇ ਕਿਨਾਰੇ ਖੜੇ ਨੇ ਭਾਈ ਮਰਦਾਨਾ ਜੀ ਦਾ ਮਨ ਮੋਹਿਆ ਗਿਆ ਹਰਿਆਵਲ ਵੇਖ ਕੇ। ਮਨ 'ਚ ਖਿਆਲ ਆਇਆ ਮਨਾ ਜੇ ਕਿਤੇ ਇਹਨਾਂ ਛੋਲਿਆਂ ਨੂੰ ਖਾਣ ਦਾ ਮੌਕਾ ਮਿਲੇ। ਦੇਖੋ ਨਾ ਤਾਂ ਹੁਣ ਰਿਹਾ ਪੁਰਾਣਾ ਸਮਾਂ ਅਤੇ ਨਾ ਰਹੀਆਂ ਪੁਰਾਣੀਆਂ ਖੁਰਾਕਾਂ, ਭੋਜਨ ਸੀ ਸਾਡਾ। ਭਾਈ ਮਰਦਾਨਾ ਜੀ ਕਹਿੰਦੇ ਮਰਦ ਮੇਰਾ ਦਿਲ ਕਰਦਾ ਹੈ ਛੋਲਿਆਂ ਨੂੰ ਖਾਣ, ਕੱਚੇ ਛੋਲੇ ਅੱਜ ਵੀ ਸਵਾਦ ਹੋਏ ਪਰ ਖਾਣ ਖਾਣ ਦੇ ਤੌਰ ਤਰੀਕੇ ਹੁੰਦੇ। ਹੱਸ ਕੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਖੇਤ ਭਰਿਆ ਪਿਆ ਜਿੱਥੋਂ ਜੀ ਕਰਦਾ ਬੂਟਾ ਵੱਢ ਲਓ। ਕਹਿੰਦੇ ਬਾਲਕ ਜੀ ਤੁਹਾਡੀ ਰਜ਼ਾ ਚਾਹੀਦੀ, ਜੇ ਤੁਹਾਡੀ ਆਗਿਆ ਹੋਵੇ ਮੈਂ ਤਾਂ ਛੱਡਾਂ ਤਾਂ ਤੋੜਾਂ ਕਿਉਂਕਿ ਛੋਟੇ ਛੋਟੇ ਬੂਟੇ ਧਰਤੀ ਨਾਲ ਲੱਗੇ ਛੋਲਿਆਂ ਦੇ ਪਏ ਹੋਏ। ਮਰਦ ਨੇ ਵੇਖਿਆ ਭਾਈ ਮਰਦਾਨਾ ਜੀ ਦਾ ਮਨ ਲਲਚਾ ਰਿਹਾ, ਚਿੰਤ ਕਰਦਾ ਹੈ ਇੱਥੋਂ ਖੂਬ ਰੱਜ ਕੇ ਜਾਵਾਂ ਕੁਝ ਛੱਕ ਕੇ ਜਾਵਾਂ। ਖੇਤ ਚੰਨਨ ਕੋ ਬੋ ਫਲ ਲੱਗਿਓ ਜਦੋਂ ਸਤਿਗੁਰ ਬੈਠੇ ਤੇ ਭਾਈ ਮਰਦਾਨਾ ਜੀ ਨੂੰ ਹੋਰ ਖੁਸ਼ੀ ਹੋ ਗਈ ਵੀ ਹੁਣ ਤੇ ਛੱਕੇ ਬਿਨਾਂ ਨਹੀਂ ਜਾਂਦੇ ਬਹਿ ਗਏ ਪੰਜ ਤੇ ਮੈਨੂੰ ਕਹਿਣਗੇ ਮਰਦਾਨਿਆ ਵੱਢ ਲਿਆ ਛੋਲਿਆਂ ਦਾ ਵੱਢ ਲਿਆ ਕੱਢ ਲਿਆ। ਸਤਿਗੁਰ ਬੜੀ ਦੇਰ ਵੇਖਦੇ ਰਹੇ ਵੀ ਭਾਈ ਮਰਦਾਨਾ ਫੇਰ ਆਖੂਗਾ, ਇਹਨੂੰ ਥੋੜ੍ਹਾ ਸਮਾਂ ਫੇਰ ਬਤੀਤ ਹੋਇਆ। ਕਹਿੰਦੇ ਮਰਦ ਜੇ ਤੁਹਾਡੀ ਮੌਜ ਹੋਵੇ ਤੇ ਮੈਂ ਛੋਲੇ ਨਾ ਤੋੜ ਲਿਆ। ਹੱਸ ਪਏ ਸਤਿਗੁਰ ਕਹਿੰਦੇ ਮਰਦਾਨਿਆ ਤੋੜਨੇ ਬੜੇ ਔਖੇ ਆ ਕਿਉਂਕਿ ਇੱਕ ਇੱਕ ਚਨਾ ਤੋੜਨਾ ਪੈਂਦਾ। ਕਹਿੰਦਾ ਪਾਤਸ਼ਾਹ ਜਦੋਂ ਭੁੱਖ ਲੱਗੀ ਹੋਵੇ ਨਾ ਫਿਰ ਇੱਕ ਨਹੀਂ ਤੋੜਿਆ ਜਾਂਦਾ ਫਿਰ ਬੂਟਾ ਹੀ ਵੱਢਿਆ ਜਾਂਦਾ। ਸਤਿਗੁਰ ਕਹਿੰਦੇ ਮਰਦਾਨਿਆ ਭੁੱਖ ਜ਼ਿਆਦਾ ਲੱਗੀ। ਕਹਿੰਦੇ ਪਾਤਸ਼ਾਹ ਸਹਾਰੀ ਨਹੀਂ ਜਾਂਦੀ, ਕਈ ਦਿਨ ਹੋ ਗਏ ਭੋਜਨ ਕੀਤਾ ਨਹੀਂ। ਆਇਸ ਦੇਹੋ ਸੋ ਬੂਟ ਖਾਰੂ ਇਹ ਥਾਂ ਅਗਨ ਜਗਾਏ ਸਵਾਰੂ। ਪਾਤਸ਼ਾਹ ਕਹਿੰਦੇ ਮਰਦਾਨਿਆ ਛਕੇਗਾ ਕਿਵੇਂ ਭਾਈ, ਚਿੱਤ ਤੇ ਸਾਡਾ ਵੀ ਕਰਦਾ। ਕਹਿੰਦਾ ਬਾਬਾ ਜੀ ਹੁਣੇ ਗਿਆ ਬੂਟੇ ਪੱਟ ਕੇ ਲੈ ਕੇ ਆਉਣਾ ਤੇ ਤੁਸੀਂ ਵਾਲੋ ਅੱਗ। ਪੁਰਾਣੇ ਸਮੇਂ ਦੇ ਵਿੱਚ ਨਾ ਕੱਚੇ ਛੋਲਿਆਂ ਨੂੰ ਭੁੱਲ ਕੇ ਖਾਧਾ ਜਾਂਦਾ ਸੀ, ਜਿਹਨੂੰ ਕਹਿੰਦੇ ਸੀ ਹੋਲਾ। ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਕੀ ਹੋਇਆ, ਕਦੇ ਨਾ ਕਿਸੇ ਨੇ ਖਵਾਈਆਂ ਨਾ ਕਿਸੇ ਨੇ ਖਾਧੀ। ਇਹ ਸਨ ਤੱਥ ਤਾਕਤ ਹੋਏ ਜਿਹਨਾਂ ਨੂੰ ਖਾ ਕੇ ਐਨਰਜੀ ਬੂਸਟ ਹੁੰਦੀ ਸੀ, ਇਮਿਊਨਿਟੀ ਜ਼ਿਆਦਾ ਵੱਧਦੀ ਸੀ। ਪੁਰਾਣੇ ਜ਼ਮਾਨੇ ਸੀ ਜਿਹੜੇ, ਤੁਸੀਂ ਵੇਖੋ ਪੁਰਾਣੇ ਲੋਕਾਂ ਦੀ ਵੈਦਗੀ, ਕੱਚਾ ਆਲੂ ਖਾਈਏ ਕਿੰਨਾ ਨੁਕਸਾਨਦਾਇਕ ਹੈ,
ਕਿੰਨੀ ਟਾਈਮ ਹੈ। ਪਰ ਜਦ ਆਲੂ ਨੂੰ ਚੁੱਲ੍ਹੇ 'ਚ ਭੁੰਨਿਆ ਜਾਵੇ, ਕਿਸੇ ਲੈਬ 'ਚ ਉਹਦਾ ਸੈਂਪਲ ਟੈਸਟ ਕਰਾ ਕੇ ਵੇਖੋ ਕਿ 'ਚ ਵਿਟਾਮਿਨ ਕਿੰਨੇ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਫੋਲਿਕ ਐਸਿਡ ਕਿੰਨਾ ਆ ਗਿਆ, ਵਿਟਾਮਿਨ ਡੀ 3 ਕਿੰਨਾ ਆ ਗਿਆ, ਅਤੇ ਹੁਣ ਨਾ ਤਾਂ ਉਹ ਗੱਲਾਂ ਰਹੀਆਂ ਚੁੱਲ੍ਹੇ ਰਹੇ, ਹੁਣ ਤਾਂ ਗੈਸ ਹੈ ਸਿੰਥੈਟਿਕ ਹੈ, ਇਹ ਤਾਂ ਜਿਹੜੀ ਚੀਜ਼ ਬਣਾਈ ਜ਼ਹਿਰ ਦੀ ਭਰੀ ਹੈ, ਕੈਮੀਕਲ ਨਾਲ ਭਰੀ ਹੈ। ਹੁਣ ਪੁਰਾਣੇ ਸਮੇਂ ਦੇ ਵਿੱਚ ਲੋਕ ਆਲੂਆਂ ਨੂੰ ਭੁੰਨ ਕੇ ਖਾਂਦੇ ਸੀ, ਹਰੇ ਛੋਲਿਆਂ ਨੂੰ ਭੁੰਨ ਲੈਣਾ ਆਮ ਪਿੰਡਾਂ ਵਿੱਚ ਚੱਲਦਾ ਸੀ, ਅੱਜ ਵੀ ਕਿਤੇ ਕਿਤੇ ਹੋ ਸਕਦਾ, ਅਤੇ ਜਿਹੜਾ ਉਹਦਾ ਆਨੰਦ ਸੀ ਜੇ ਛਕਿਆ ਉਹ ਹੀ ਜਾਣ ਸਕਦਾ ਬਰਗਰ ਪੀਜ਼ੇ ਵਾਲਾ ਕੀ ਹੋਇਆ। ਭਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ ਮੈਂ ਬੂਟੇ ਪੱਟ ਕੇ ਲੈ ਆਉਂਦਾ, ਸਾਹਿਬ ਕਹਿੰਦੇ ਜਾ ਲਿਆ। ਮਰਦ ਨੇ ਪੁੱਛਿਆ ਭਾਈ ਬਾਲਾ ਜੀ ਤੁਹਾਡਾ ਵੀ ਚਿੰਤ ਕਰਦਾ, ਕਹਿੰਦੇ ਸੱਚੇ ਪਾਤਸ਼ਾਹ ਜੀ ਆਪ ਛਕੋਗੇ ਤੇ ਮੈਂ ਵੀ ਛਕ ਲੂੰਗਾ। ਕਹਿੰਦੇ ਸੇਵਾ ਭਾਈ ਮਰਦਾਨੇ ਦੇ ਹਿੱਸੇ ਆਈ, ਖੇਤ ਵਿੱਚ ਵੜ ਗਏ, ਚੜ੍ਹ ਤੋਂ ਕਈ ਬੂਟੇ ਮੁੱਲ ਲਏ, ਸੁਣ ਬਿਗਸੇ ਬੇਦੀ ਕੁਲ ਦੀਪਾ, ਬੈਠ ਗਏ ਤੇ ਖੇਤ ਸਮੀਪਾ। ਸਤਿਗੁਰੂ ਉਸੇ ਖੇਤ ਦੇ ਕੋਲੇ ਬਹਿ ਗਏ ਤੇ ਭਾਈ ਮਰਦਾਨਾ ਜੀ ਨੂੰ ਵੇਖ ਵੇਖ ਹੱਸਦੇ ਆ, ਕਦੇ ਇੱਕ ਬੂਟਾ ਪੱਟਿਆ, ਦੋ ਚਾਰ ਛੇ ਅੱਠ ਦਸ ਲਾਲਚ ਆ ਗਿਆ ਵੀ ਜੇ ਹੁਣ ਖੇਤ 'ਚ ਵੜੇ ਆ ਤੇ ਚੱਜ ਨਾਲ ਪਾਟੀ ਲਓ। ਸਤਨਾਮ, ਇਹ ਸੁਭਾਅ ਹੀ ਮਨੁੱਖ ਦਾ। ਤੁਸੀਂ ਅੱਜ ਵੀ ਕਿਸੇ ਦੇ ਖੇਤ ਵਿੱਚ ਵੜੋ ਸਾਗ ਤੋੜਨ, ਜ਼ਿਮੀਦਾਰ ਦਾ ਦਿਲ ਬਹੁਤ ਵੱਡਾ, ਕਹਿੰਦਾ ਤੋੜ ਲਾ, ਲਾਲਚੀ ਵਧੀ ਜਾਂਦਾ, ਗੋਲੀਆਂ ਪੱਟਣ ਲੱਗ ਜਾਓ, ਇੱਕ ਦੋ ਚਾਰ ਕਹਿੰਦਾ ਲੈ ਫਲਾਣੇ ਨੂੰ ਵੀ ਦੇ ਦਾਂਗੇ, ਹੁੰਦਾ ਹੀ ਪਰ ਹੋਣਾ ਨਹੀਂ ਚਾਹੀਦਾ। ਭਾਈ ਮਰਦਾਨਾ ਜੀ ਤੋੜ ਰਹੇ ਆ, ਪੱਟ ਰਹੇ ਆ, ਗਿਣਦੇ ਆ ਚਾਰ ਕੁ ਬੂਟੇ, ਇਹਨਾਂ ਦੇ ਚਾਰ ਕੁ ਮੇਰੇ, ਪੰਜ ਛੇ ਹੋਰ, ਬਾਅਦ ਮੁਸਕਰਾਈ ਜਾਂਦੇ ਆ ਵੀ ਖੇਤ ਬੇਗਾਨਾ ਹੈ, ਖੇਤ ਦਾ ਮਾਲਕ ਕੋਈ ਨਹੀਂ। ਮਰਦਾਨੇ ਆ ਬਿਨਾਂ ਪੁੱਛਿਆ ਇੱਕ ਬੂਟਾ ਪੱਟਣਾ ਵੀ ਪਾਪ ਹੈ, ਤੂੰ ਤੇ ਪਤਾ ਨਹੀਂ ਕਿੰਨੇ ਗਧੇੜ ਦੇ। ਪਰ ਭਾਈ ਮਰਦਾਨੇ ਨੂੰ ਕੋਈ ਡਰ ਨਹੀਂ, ਉਹਨੂੰ ਇਹ ਲੱਗਦਾ ਵੀ ਮੇਰੇ ਸਤਿਗੁਰੂ ਕੋਲ ਬੈਠੇ ਮੈਨੂੰ ਕਿਸੇ ਦੀ ਕੀ ਪਰਵਾਹ। ਕਈ ਬੂਟੇ ਉਖਾੜਦੇ, ਮਰਦ ਵੇਖ ਵੇਖ ਹੱਸਦੇ ਆ, ਕਹਿੰਦੇ ਵੇਖ ਵਾਲਿਆ ਇਹਨੂੰ ਅੱਜ ਫੇਰ ਭੁੱਖ ਸਦਾਉਂਦੀ ਹੈ। ਇੱਕ ਬਾਤ ਹੈ ਇੱਕ ਬਾਲਕ ਥੋ ਰਖਵਾਰਾ, ਸ੍ਰੀ ਗੁਰ ਕੋ ਤਿੰਨ ਦਰਸ ਨਿਹਾਰਾ। ਕਹਿੰਦੇ ਇੱਕ ਬੱਚਾ ਜਿਹੜਾ ਇਸ ਖੇਤ ਦਾ ਮਾਲਕ ਸੀ, ਭਾਈ ਮਰਦਾਨੇ ਨੇ ਵੇਖਿਆ ਨਹੀਂ ਕਿਉਂਕਿ ਖੇਤ ਬਹੁਤ ਦੂਰ ਤੱਕ ਸਨ, ਹੈ ਹੀ ਛੋਟਾ ਜਿਹਾ, ਸੋਟੀ ਚੱਕੀ ਭੱਜਿਆ ਆਇਆ ਭਾਈ ਮਰਦਾਨੇ ਵੱਲ, ਅਤੇ ਭਾਈ ਮਰਦਾਨਾ ਸੁੱਟ ਕੇ ਬਾਬਾ ਜੀ ਵੱਲ ਵੀ ਖੇਤ ਦਾ ਰੱਖ ਆ ਗਿਆ। ਮਰਦ ਕਹਿੰਦੇ ਮਰਦਾਨਿਆਂ ਲੈ ਕੇ ਨਹੀਂ ਆਇਆ ਬੂਟੇ, ਕਹਿੰਦਾ ਪਾਤਸ਼ਾਹ ਮਾਲਕ ਆ ਗਿਆ। ਸਤਿਗੁਰੂ ਕਹਿੰਦੇ ਨਾਲੇ ਸਾਨੂੰ ਕਹੀ ਜਾਂਦਾ ਸੀ ਮਰਦ ਤੁਸੀਂ ਵੱਲ, ਬੱਚਾ ਕੋਲ ਆਇਆ, ਭਾਈ ਮਰਦਾਨੇ ਨੂੰ ਪੁੱਛਦਾ, ਕਹਿੰਦੇ ਖੇਤ 'ਚ ਕਿਵੇਂ ਵੜ ਗਿਆ, ਮੈਂ ਮਾਲਕ ਮਾਲਕ ਕੌਣ ਨੇ ਜਿਹੜਾ ਪਹਿਰੇ ਦਾਰੀ ਕਰਦਾ। ਭਾਈ ਮਰਦਾਨਾ ਕਹਿੰਦਾ ਮੇਰੇ ਸਤਿਗੁਰੂ ਨੇ ਗਰੀਬ ਨਵਾਜ਼ ਹਨ, ਮੈਂ ਇਹਨਾਂ ਦਾ ਸੇਵਕ ਹਾਂ, ਸਾਧੂ ਨੇ ਪੂਰੇ ਬੱਚੇ ਅੰਦਰ ਕੋਈ ਧਰਮ ਦਾ ਸੰਸਕਾਰ ਸੀ, ਜਦੋਂ ਉਹਨੇ ਭਾਈ ਮਰਦਾਨੇ ਤੋਂ ਸੁਣਿਆ ਸੋਟੀ ਸੁੱਟਦੀ ਹੱਥ ਜੋੜੇ ਲੋ, 8-9 ਸਾਲ ਦੀ ਉਮਰ ਸੀ, ਇੰਨੀ ਛੋਟੀ ਉਮਰ ਵਿੱਚ ਰੱਬ ਅਤੇ ਰੱਬ ਦੇ ਪਿਆਰਿਆਂ ਗੁਰਮੁਖਾਂ ਦਾ ਸੰਗ ਕਰਨਾ ਸੋਚੀ ਹੋਣੀ ਕੋਈ ਆਮ ਜੀ ਗੱਲ ਨਹੀਂ ਹੋਣੀ। ਕਹਿੰਦੇ ਸੋਟੀ ਸੁੱਟ ਦਿੱਤੀ ਉਹਨੇ, ਬੜੇ ਅਦਬ ਨਾਲ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਨਮਸਕਾਰ ਕੀਤਾ। ਕਹਿੰਦਾ ਮਹਾਂਪੁਰਸ਼ ਪੀਰ ਜੀ ਮੇਰੇ ਲਾਇਕ ਕੋਈ ਸੇਵਾ ਦੱਸੋ। ਹੁਣ ਭਾਈ ਮਰਦਾਨੇ ਦੀ ਬਿਰਤੀ ਸਿਰਫ ਇਹਦੇ ਤੱਕ ਸੀਮਤ ਸੀ ਵੀ ਜੇ ਚਨੇ ਖਾ ਲਈਏ ਛੋਲੇ ਖਾ ਲਈਏ, ਪਰ ਉਹ ਖੇਤ ਦਾ ਰਾਖਾ ਖੇਤ ਦਾ ਮਾਲਕ ਹੀ ਕਹਿੰਦਾ ਜੀ ਤੁਸੀਂ ਮੈਨੂੰ ਜੋ ਹੁਕਮ ਲਾਓਗੇ ਸੇਵਾ ਲਾਓ, ਮੈਂ ਕਰਨ ਨੂੰ ਤਿਆਰ ਹਾਂ। ਹਿਰਦਾ ਨਿਰਮਲ ਭਇਓ ਵਿਸਾਲਾ, ਅਸ ਕਾਰਜ ਕੀਨੋ ਤੇ ਕਾਲਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭਾਈ ਸਾਡੇ ਸਿੱਖ ਨੂੰ ਇਹ ਛੋਲੇ ਪਸੰਦ ਆ ਗਏ, ਉਹਨੇ ਨਾ ਪੱਟੇ ਹੋਏ ਬੂਟੇ ਚੁੱਕੇ ਕੁਝ ਹੋਰ ਕੁੱਟ ਲਏ ਛੋਟੇ ਜਿਹੇ ਬੱਚੇ ਲਿਆ ਕੇ ਢੇਰ ਲਾ ਤਾ, ਅੱਗ ਵਾਸਤੇ ਲੱਕੜਾਂ ਇਕੱਠੀਆਂ ਕਰਕੇ ਲੈ ਆਇਆ, ਕਿਉਂਕਿ ਜਿਹੜਾ ਵਛਿੰਦਾ ਉਹਨੂੰ ਪਤਾ ਹੈ ਬਾਲ ਕਿੱਥੇ ਹੈ। ਅੰਦਰ ਨਿਰਮਲ ਸੀ ਭਾਵੇਂ ਕਿ ਇਸ ਖੇਤ ਦਾ ਮਾਲਕ ਕੋਈ ਹੋਰ ਹੈ, ਇਹ ਤਾਂ ਸਿਰਫ ਪਹਿਰੇਦਾਰ ਹੈ, ਮਜ਼ਦੂਰੀ ਕਰਦਾ ਹੈ,
वक्त कटदा है अपना, पर पहरेदार ही मालिक हुंदा जो तक मालिक ना कोई होना, क्योंकि जिम्मेवारी होती है। गुरु नानक साहब जी के पास बैठा बहुत चंगा लगा, वेखो ये सतगुरां नूं नहीं जानदा, दुनियावी तौर पर भाई बाला मरदाना जी इस बच्चे नूं नहीं जानदे, पर इहनूं चंगा लगा वी कोई रब दे प्यारे महापुरख दरवेश मेरे खेतां विच आए ने। मैं है तां गरीब ही हाँ, खवाउण नूं मेरे कोल कुछ नहीं, पर जे साधु आ गए ना, सुनिया होया सी मां दे कोल, जे मां ने चंगी सिक्ख्या बच्चियां नूं दित्ती होगी ते कदे उह सिक्ख्या ਜਰਦ ਵਾਂਗ ਚੁਣੀ ਜਾਂਦੀ। ਤੇ ਜਿਹੜੀ ਮਾਤਾ ਨੇ ਬੱਚਿਆਂ ਤੋਂ ਖਹਿੜਾ ਛੁਡਾਉਣ ਵਾਸਤੇ ਕਾਰਟੂਨ ਲਾ ਕੇ ਦਿੱਤਾ ਕਿ ਪੁੱਤ ਵੇਖੀ ਚੱਲ, ਤੇ ਫਿਰ ਜਾਨਵਰਾਂ ਵਾਲੀ ਗਲਤੀ ਹੋਣੀ, ਕੁੰਦਾਂ ਥੋੜ੍ਹੀ ਕਰ ਸਕਦਾ, ਸੇਵਾ ਥੋੜ੍ਹੀ ਕਰ ਸਕਦਾ, ਕਿਸੇ ਨੂੰ ਭੋਜਨ ਥੋੜ੍ਹਾ ਛਕਾ ਸਕਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਵੇਖਿਆ ਵੀ ਹਿਰਦਾ ਨਿਰਬਲ ਹੈ, ਬੱਚਾ ਛੋਟਾ ਹੈ, ਕੋਈ ਛਲ ਨਹੀਂ, ਕੱਪ ਨਹੀਂ, ਝਿੜਕਿਆ ਨਹੀਂ, ਗੁੱਸਾ ਨਹੀਂ ਕੀਤਾ ਵੀ ਤਿੰਨ ਜਣੇ ਆ ਗਏ, ਖੇਤ ਦਾ ਉਜਾੜਾ ਕਰਤਾ, ਕੋਲ ਬਹਿ ਕੇ ਕਹਿੰਦਾ ਜੀ ਮੈਨੂੰ ਸੇਵਾ ਦੱਸੋ, ਕਹਿੰਦੀ ਅੱਗ ਬਾਲ ਲਈ, ਬੂਟਿਆਂ ਸਮੇਤ ਭੁੰਨਣ ਲੱਗ ਗਿਆ, ਖੋਲਾ ਬਣਾ ਲਿਆ। ਗੁਰੂ ਪਾਤਸ਼ਾਹ ਉਸ ਬੱਚੇ ਦੇ ਮੁੱਖ ਵੱਲ ਵੇਖਦੇ ਆ, ਬੜੇ ਪ੍ਰਸੰਨ ਹੁੰਦੇ ਨੇ, ਆਪਣੇ ਘਰ ਸੋ ਬੂਟ ਉਖਾਰੇ, ਪਾਵਕ ਬਾਰੀ ਖਰੇ ਸਵਾਰੇ। ਛੋਟੇ ਛੋਟੇ ਹੱਥ ਨੇ, ਕਹਿੰਦੇ ਛੋਟੇ ਹੱਥਾਂ ਨਾਲ ਬੂਟਾ ਪੁੱਟਦਾ ਲਿਆ ਕੇ ਅੱਗ ਤੇ ਰੱਖ ਦਿੰਦਾ, ਭੁੱਲ ਕੇ ਮਰਦ ਦੇ ਸਾਹਮਣੇ ਰੱਖੀ ਜਾਂਦਾ। ਭਾਈ ਬਾਲਾ ਮਰਦਾਨਾ ਜੀ ਬੈਠੇ, ਕਹਿੰਦੇ ਇੱਕ ਇੱਕ ਛੋਲਿਆਂ ਦਾ ਬੀਜ ਇੱਕ ਇੱਕ ਹੋਲ ਤੋੜਦੇ ਆ ਸਾਹਿਬ, ਛੱਕਦੇ ਆ, ਛਿਲਕਾ ਉਤਾਰਦੇ ਆ, ਭੁੰਨੇ ਹੋਏ ਛੋਲੇ ਖਾ ਲਏ। ਬਹੁਤ ਵੱਡੀ ਐਨਰਜੀ ਹੈ, ਕਈ ਦਿਨਾਂ ਦੇ ਭੁੱਖੇ ਪਿਆਸੇ ਸੀ ਗੁਰੂ ਨਾਨਕ ਸਾਹਿਬ ਮਾਰਗ 'ਤੇ, ਛੱਕਦੇ ਹੋਏ ਉਸ ਬੱਚੇ ਵਾਲੀ ਵਿਖੀ ਜਾਂਦੀ ਹੈ। ਛੋਲਿਆਂ ਤੋਂ ਵੱਧ ਉਹਦੇ ਪਿਆਰ ਦਾ ਰਸ ਆ ਰਿਹਾ ਜਿਹੜਾ ਭੁੰਨ ਭੁੰਨ ਖਵਾ ਰਿਹਾ। ਗੱਲ ਰੋਟੀ ਦੀ ਨਹੀਂ ਹੈ, ਗੱਲ ਭੋਜਨ ਦੀ ਨਹੀਂ, ਬਣਾਉਣ ਵਾਲੇ ਦੀ ਸ਼ਰਧਾ ਕਿੰਨੀ ਹੈ, ਖਵਾਉਣ ਵਾਲੇ ਦੀ ਭਾਵਨਾ ਕਿੰਨੀ ਹੈ, ਅਸਲ ਸਵਾਦ ਅਤੇ ਟੇਸਟ ਉਸ ਗੱਲ ਦਾ ਹੁੰਦਾ। ਘਰੇ ਗੈਸਟ ਆਇਆ ਅਤੇ 25 ਕੌੜੀਆਂ ਸਬਜ਼ੀਆਂ ਦੀਆਂ ਲਾ ਦਿਓ, ਜਿਹਨੂੰ ਹੱਥ ਲਾਇਓ ਵੀ ਫਿੱਕੀ, ਜਿਹਨੂੰ ਹੱਥ ਲਾਇਓ ਸਵਾਦ ਹੀ ਨਹੀਂ, ਭਾਵੇਂ ਦਾਲ ਇੱਕ ਬਣਾ ਲਿਓ, ਬਣਾਇਓ ਸ਼ਰਧਾ ਪਿਆਰ ਪ੍ਰੇਮ ਨਾਲ। ਅਤੇ ਖਾਣ ਵਾਲਾ ਕਹਿੰਦਾ ਜੀ ਮੈਂ ਗਲ ਤੱਕ ਰੱਜ ਗਿਆ, ਜੀ ਕਰਦਾ ਹੋਰ ਖਾ ਲਾਂ, ਇਹ ਕੀ ਹੈ ਪ੍ਰੇਮ ਦੀ ਭਾਵ। ਹੁਣ ਇਸ ਬੱਚੇ ਕੋਲ ਗਰੀਬ ਕੋਲ ਹੋਰ ਤੇ ਕੁਝ ਹੈ ਨਹੀਂ, ਕਹਿੰਦੇ ਛੋਲਿਆਂ ਨੂੰ ਭੁੰਨ ਕੇ, ਹੋਲਾ ਭੁੰਨ ਭੁੰਨ ਕੇ, ਘੁੰਗਣੀਆਂ ਉਬਲੇ ਛੋਲਿਆਂ ਨੂੰ ਕਹਿ ਦਿੰਦੇ ਆ, ਹੋਲਾ ਜਿਹੜੇ ਹਰੇ ਛੋਲਿਆਂ ਨੂੰ ਭੁੰਨਿਆ ਹੋਵੇ, ਕੁਛ ਕਰੀ ਜਾ। ਗੁਰੂ ਪਾਤਸ਼ਾਹ ਛਕੀ ਗਏ ਛਕੀ ਗਏ, ਉਹ ਫਿਰ ਕੁੱਟ ਲਿਆ ਕਰੇ ਬੂਟਾ, ਫਿਰ ਭੁੱਲ ਲਿਆ ਕਰੇ। ਕਹਿੰਦੇ ਖੇਤ ਦਾ ਕਾਫੀ ਏਰੀਆ ਖਾਲੀ ਹੋ ਗਿਆ, ਛੋਟੇ ਛੋਟੇ ਖੇਤ ਸਨ ਦੂਰ ਦੂਰ ਤੱਕ, ਇੱਕ ਵਾਰ ਵੀ ਮਨ 'ਚ ਖਿਆਲ ਨਹੀਂ ਆਇਆ ਵੀ ਸਾਧਾ ਨੇ ਤੇ ਸ਼ਕਣ ਛਕਾਉਣ ਵਾਲੀ ਯਤ ਕਰਾਈ ਨਹੀਂ। ਜੇ ਮਾਲਕ ਆ ਗਿਆ ਕੀ ਜਵਾਬ ਦਿਆਂਗਾ, ਮਰਜ ਇਹੀ ਵੇਖਦੇ ਸੀ ਵੀ ਇਹ ਛਕਾਉਣ ਵੇਲੇ ਕੋਈ ਗਿਣਤੀ ਕਰਦਾ ਨਹੀਂ, ਬੈਠੋ ਨਿਗਟ ਆਪ ਹਿਤ ਲਾਏ। ਹੁਣ ਸਤਿਗੁਰਾਂ ਦੇ ਕੋਲ ਬਹਿ ਗਿਆ ਜੀ, ਬਹੁਤ ਸਾਰੀਆਂ ਹੋਲਾਂ ਭੁੰਨ ਕੇ ਇਕੱਠੀਆਂ ਰੱਖ ਦਿੱਤੀਆਂ, ਗੁਰੂ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਉਹਨੂੰ ਵੀ ਛਕਾਈਆਂ। ਖੁਸ਼ ਬੜਾ ਹੈ ਸਤਿਗੁਰੂ ਦੇ ਚਿਹਰੇ ਦਾ ਜਲਾਲ ਵੇਖਦੇ ਵੀ ਜਾਣ ਵੀ ਕੋਈ ਨਹੀਂ, ਪਹਿਚਾਣ ਵੀ ਕੋਈ ਨਹੀਂ, ਕਿੰਨਾ ਖੁਸ਼ ਹੈ ਕਿ ਰੱਬੀ ਨੂੰ ਬਹਿ ਕਿਸੇ ਅਜਨਬੀ ਨੂੰ ਮਿਲ ਕੇ ਵੀ ਪ੍ਰਸੰਨ ਹੋਣਾ ਆਪਣਾ ਸਮਝਣਾ, ਇਹ ਗੁਣ ਸਾਰਿਆਂ 'ਚ ਥੋੜ੍ਹਾ ਹੁੰਦਾ। ਭਾਈ ਮਰਦਾਨਾ ਜੀ ਛੱਕ ਰਹੇ ਨੇ, ਤ੍ਰਿਪਤੀ ਹੋ ਗਈ, ਰੱਜ ਗਏ, ਪਰ ਕਹਿੰਦੇ ਇਸ ਬੱਚੇ ਦੇ ਪ੍ਰੇਮ ਕਰਕੇ ਰੱਜੇ ਹੋਏ ਵੀ ਹੋਰ ਛੱਕ ਰਹੇ ਹਨ। ਸ੍ਰੀ ਪ੍ਰਭ ਕਹਿ ਲਿਹੋ ਮਰਦਾਨੇ, ਚਹਿਤ ਜੇ ਹਿਰਦੇ ਕਰੋ ਸਿਖਾਨੇ। ਥੋੜ੍ਹੀ ਦੇਰ ਬਾਅਦ ਸਤਿਗੁਰ ਕਹਿੰਦੇ ਲੈ ਮਰਦਾਨਿਆ ਹੋਰ ਲੈ ਲਾ, ਭਾਈ ਤੇਰੇ ਮਨ ਦੀ ਚਾਹਤ ਸੀ ਵੇਦ ਗ੍ਰੰਥਕਾਰ ਨੇ ਪੂਰੀ ਕਰ। ਭਾਈ ਮਰਦਾਨਾ ਜੀ ਨੂੰ ਸਵਾਦਿਸ਼ਟ ਬੜੇ ਲੱਗੇ। ਦੇਖੋ ਇੱਕ ਤੇ ਹੋਲਾ ਵੈਸੇ ਸਵਾਦ ਨਹੀਂ, ਇੱਕ ਉਹਦੇ ਪਿਆਰ ਨਾਲ ਪ੍ਰੇਮ ਨਾਲ ਤੁਹਾਨੂੰ ਕੋਈ ਰੋਟੀ ਖਵਾਏ ਭੁੱਖ ਇੱਕ ਦੀ ਤੁਸੀਂ ਚਾਰ ਖਾ ਲੈਣੀ ਪ੍ਰੇਮ ਆ। ਅਤੇ ਫਿਰ ਆਪਾਂ ਕਹਿੰਦੇ ਹਾਂ ਫਲਾਣੇ ਦੋਸਤ ਕੋਲ ਗਿਆ ਸੀ ਰੋਟੀ ਤੇ ਖਾ ਕੇ ਗਿਆ ਸੀ, ਯਾਰ ਉਹਨੇ ਵੀ ਖਵਾਦੀ ਖਾ ਲਈ, ਸਵਾਦ ਹੀ ਬੜੀ ਸੀ। ਫਲਾਣੇ ਦੇ ਘਰ ਗਿਆ, ਉਹਨੇ ਆਹ ਚੀਜ਼ ਮੈਨੂੰ ਖਵਾ ਦਿੱਤੀ ਅਤੇ ਮੈਨੂੰ ਬੜਾ ਵਧੀਆ ਲੱਗਿਆ, ਆਨੰਦ ਆਇਆ ਬੜਾ, ਕਿਉਂਕਿ ਅੰਦਰੋਂ ਸੀ ਸਕੂਨ ਸੀ।
ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਆਨੰਦ ਆ ਗਿਆ। ਭਾਈ ਮਰਦਾਨਾ ਕਹਿੰਦਾ ਬਾਬਾ ਅੱਜ ਵਰਗਾ ਰਸ ਉਹਨਾਂ ਵਿੱਚ ਮੈਨੂੰ ਕਦੇ ਨਹੀਂ ਆਇਆ। ਆਇਸ ਮਾਨੀ ਕੀ ਨਚ ਬਿਨਾ ਸਰਬ ਨਵੇਰ ਸਵਾਦ ਬੋਲੀਨਾ। ਕਹਿੰਦੇ ਸਵਾਦ ਇੰਨੇ ਸੀ ਜਿੰਨੇ ਬੂਟੇ ਸਾਹਮਣੇ ਪੱਟ ਕੇ ਭੁੱਲ ਕੇ ਰੱਖੇ ਸੀ ਭਾਈ ਬਾਲਾ ਦੀ ਮਰਦਾਨਾ ਦੀ ਗੁਰੂ ਨਾਨਕ ਸਾਹਿਬ ਦੀਆਂ ਨੇ ਰੱਜ ਰੱਜ ਛੱਕ ਲਏ। ਤੇ ਬੱਚਾ ਹੱਥ ਜੋੜ ਕੇ ਕਹਿੰਦਾ ਪੀਰ ਜੀ ਬਾਬਾ ਜੀ ਢੋਲ ਲੈ ਕੇ ਆਵਾਂ। ਸਤਿਗੁਰ ਕਹਿੰਦੇ ਨਹੀਂ ਪੁੱਤ ਰੱਜ ਗਏ। ਉਹਦਾ ਪਿਆਰਾ ਜਿਹਾ ਮੁਖੜਾ ਵੇਖ ਕੇ ਭੁੱਖ ਲੈਂਦੀ ਸੀ ਕਿਉਂਕਿ ਬੱਚੇ ਅੰਦਰ ਪ੍ਰੇਮ ਹੈ। ਬੱਚੇ ਤੇ ਦੁਨੀਆਂ ਦੇ ਤੁਰੇ ਫਿਰਦੇ ਆ, ਹਰ ਇੱਕ ਬੱਚੇ ਅੰਦਰ ਭਾਵਨਾ ਥੋੜ੍ਹੀ ਹੈ, ਹਰ ਅੰਦਰ ਗੁਰਬਾਣੀ ਦਾ ਪ੍ਰੇਮ ਥੋੜ੍ਹੀ ਹੈ। ਉਹ ਵਿਰਲੀਆਂ ਰੂਹਾਂ ਹੁੰਦੀਆਂ ਨੇ ਜੋ ਬਾਣੀ ਪੜ੍ਹਦੇ ਆ, ਬਾਣੀ ਵਾਲੇ ਪਾਸੇ ਜੁੜਦੇ ਆ, ਜਿਹਨਾਂ ਨੂੰ ਗੁਰੂ ਨਾਲ ਪ੍ਰੇਮ ਹੁੰਦਾ ਹੈ ਸਾਰੇ। ਕਈਆਂ 'ਤੇ ਧੋ ਦਰਗਾਹ ਉਹ ਕਿਰਪਾ ਹੁੰਦੀ ਹੈ, ਕਿਸੇ 'ਤੇ ਮਾਂ ਬਾਪ ਦੀ ਕਿਰਪਾ ਹੁੰਦੀ ਹੈ, ਉਹਨਾਂ ਨੇ ਸਿਖਾਇਆ ਹੁੰਦਾ। ਪਰ ਕਹਿੰਦੇ ਇਸ ਬੱਚੇ ਨੂੰ ਮਾਂ ਨੇ ਦੱਸਿਆ ਸੀ ਤੈਨੂੰ ਪੁੱਤ ਕੋਈ ਵੀ ਸਾਧੂ ਫਕੀਰ ਮਿਲ ਜੇ ਪਹਿਲਾਂ ਮੱਥਾ ਟੇਕਿਆ ਕਰ, ਕਿ ਜੇ ਤੇਰੇ ਕੋਲ ਕੁਝ ਖਵਾਲੂ ਹੈਗਾ ਤੇ ਖਵਾ ਲਈ, ਪਰ ਮੰਗੀ ਨਾ ਕਿਸੇ ਤੋਂ, ਮੰਗਣਾ ਨਹੀਂ ਸਿਖਾਇਆ ਸੀ। ਤੇ ਬੱਚੇ ਨੇ ਜੀ ਨਾ ਮਾਂ ਨੂੰ ਬੁਲਾਇਆ ਨਾ ਪਿਓ ਨੂੰ ਬੁਲਾਇਆ, ਸਾਧੂ ਮਿਲ ਕੇ ਕੋਲ ਬੈਠਾ, ਖੁਸ਼ ਬਹੁਤ ਹੈ। ਕਿਉਂਕਿ ਤਕਰੀਬਨ ਇੱਕ ਪੈਰ ਸਾਧੂ ਬੈਠੇ, ਇੱਕ ਪੈਰ ਤਿੰਨ ਕੁ ਘੰਟੇ ਨਾ ਹੱਸ ਖੇਡਦੇ ਰਹੇ। ਬੱਚੇ ਦੀ ਭਾਵਨਾ ਨੂੰ ਗੁਰੂ ਪਾਤਸ਼ਾਹ ਜਾਣਦੇ ਵੀ ਇਹਦੇ ਅੰਦਰ ਕੋਈ ਲਾਲਚ ਨਹੀਂ। ਬਾਲਕ ਕੇ ਅਸਿਉਰ ਆਈ ਕਛ ਭੋਜਨ ਆਨੋ ਘਰ ਜਾਏ। ਬੱਚਾ ਥੋੜ੍ਹੀ ਦੇਰ ਬਾਅਦ ਹੱਥ ਜੁੜ ਕੇ ਕਹਿੰਦਾ ਮਹਾਂਪੁਰਖ ਜੇ ਤੁਹਾਡੀ ਆਗਿਆ ਹੋਵੇ ਮੈਂ ਘਰ ਜਾ ਕੇ ਰੋਟੀ ਬਣਵਾ ਲਿਆ ਵਾ ਭੋਜਨ। ਦੇਖੋ ਇਹ ਤੇ ਰੱਜੀਆਂ ਰੂਹਾਂ ਦੇ ਜਾਣਾ, ਰੋਟੀ ਕਿਹਦੇ ਘਰ ਦੀ ਪੱਕਦੀ, ਸਬਜ਼ੀਆਂ ਫਰੂਟ ਕਿਹਦੇ ਘਰ ਨਹੀਂ, ਉਹ ਕਿਹੜੀ ਚੀਜ਼ ਆ ਜੋ ਸਾਡੇ ਘਰ ਨਹੀਂ ਹੈ। ਬਸ ਇੱਕ ਚੀਜ਼ ਨਹੀਂ ਹੈ ਸਾਡੇ ਕੋਲ, ਜਿਗਰਾ ਨਹੀਂ ਹੈ ਨਾ ਰੋਟੀ ਬਣਾਉਣ ਦਾ। ਸਾਨੂੰ ਕੋਈ ਰੋਟੀ ਬਣਾਉਣ ਨੂੰ ਕਹਿੰਦੇ ਮੌਤ ਪੈ ਜਾਂਦੀ, ਔਖਾ ਕੰਮ ਹੈ। ਕੋਈ ਇੰਨੀ ਅੰਤਾਂ ਦੀ ਗਰਮੀ ਮੈਂ ਰੋਟੀ ਬਣਾਉਣ, ਇਹ ਕੋਹ ਨਹੀਂ। ਜਿਹਨਾਂ ਨੂੰ ਚਾਹ ਚੜ੍ਹ ਜਾਂਦਾ, ਕੋਈ ਗੁਰੂ ਦਾ ਸਿੱਖ ਆਇਆ, ਕੋਈ ਰੱਬ ਦਾ ਪਿਆਰਾ ਆਇਆ, ਕੋਈ ਮੰਗਣ ਵਾਲਾ ਆਇਆ, ਮੈਂ ਭੱਜ ਕੇ ਰੋਟੀ ਬਣਾ ਕੇ ਕਦੋਂ ਛਕਾ ਦੇ। ਉਹ ਦੋ ਮੰਗਦਾ ਮੈਂ ਚਾਰ ਮੁਲਕੇ ਦੇ ਦੇ, ਅੱਠ ਦੇ ਦੇ। ਅੱਜ ਵੀ ਐਸੇ ਗੁਰਮੁਖ ਪਿਆਰੇ ਆ ਜਿਹਨਾਂ 'ਤੇ ਗੁਰੂ ਦੀ ਬਹੁਤ ਕਿਰਪਾ, ਲੱਭ ਲੱਭ ਕੇ ਲੈ ਕੇ ਆਉਂਦੇ ਕਿਸੇ ਗਰੀਬ ਨੂੰ, ਲੋੜਵੰਦ ਨੂੰ, ਆਪ ਤੈਨੂੰ ਰੋਟੀ ਬਣਾਉਣਾ, ਆਪ ਤੈਨੂੰ ਚਾਹ ਬਣਾਉਣਾ। ਇੱਕ ਉਹ ਵੀ ਹੈ ਘਰ ਮੰਗਣ ਆਇਆ, ਕਹਿੰਦਾ ਰੋਟੀ ਬੰਦਾ ਹੈ ਨਹੀਂ, ਘਰ ਹੀ ਹੋਇਆ ਤਾਂ ਕੋਈ ਹੁੰਦਾ। ਆਪੋ ਆਪਣੀ ਵਿਰਤੀ ਆ, ਰੱਬ ਦਿੰਦਾ ਸਾਰਿਆਂ ਨੂੰ ਹੈ, ਸਭ ਕੋਲ ਆ ਦਿੱਤਾ ਰੱਬ ਦਾ, ਪਰ ਰੱਬ ਦੇ ਦਿੱਤੇ ਵਿੱਚੋਂ ਦੇਣ ਦਾ ਜਿਗਰਾ ਕਿਸੇ ਵਿਰਲੇ ਕੋਲ, ਕੋਈ ਰੱਬ ਦੇ ਦਿਹਾੜੀ। ਅਤੇ ਆ ਬੱਚਾ ਛੋਟਾ ਜਿਹਾ ਦਿਹਾੜੀ ਕਰਦਾ, ਇੱਕ ਦੋ ਕੌਡੀ ਮਿਲਦੀ ਹੋਣੀ, ਅਤੇ ਉਹਨੇ ਜਦੋਂ ਸਤਿਗੁਰਾਂ ਨੂੰ ਕਹਿ ਦਿੱਤਾ ਨਾ, ਕਹਿੰਦਾ ਮਹਾਰਾਜ ਤੁਸੀਂ ਬੈਠੋ ਮੈਂ ਭੋਜਨ ਲੈ ਕੇ ਆਉਣਾ। ਦਿਲ ਲੁੱਟ ਲਿਆ ਛੋਟੀ ਉਮਰ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨੇਤਰ ਭਰੇ ਆਈ ਉਹਦਾ ਪ੍ਰੇਮ ਹੋਈ, ਜਾਣ ਨਹੀਂ ਪਛਾਣ ਨਹੀਂ। ਕੁਝ ਫਕੀਰਾਂ ਨੂੰ ਵੇਖਿਆ ਭੁੱਖੇ ਪਿਆਸੇ ਹੋਣਗੇ, ਭੋਜਨ ਦੀ ਗੱਲ ਕਰਦਾ ਏ। ਦੇਵ ਹੋ ਸੰਤਨ ਆਹੈ ਸੁਦਾਤੁਰ ਘਰ ਵਿਚਾਰ ਤਬ ਚੱਲਣ ਲੱਗਾ ਘਰ। ਜਦੋਂ ਉੱਠ ਕੇ ਜਾਣ ਲੱਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਂਹ ਫੜ ਲਈ ਉਸ ਬੱਚੇ ਦੀ। ਸਤਿਗੁਰ ਕਹਿੰਦੇ ਕਿੱਧਰ ਚੱਲਿਆ ਪੁੱਤ? ਕਹਿੰਦਾ ਬਾਬਾ ਜੀ ਤੁਸੀਂ ਭੁੱਖੇ ਹੋਵੋਗੇ, ਪਤਾ ਨਹੀਂ ਕਿੰਨੇ ਦਿਨਾਂ ਦੀ ਰੋਟੀ ਮਿਲੀ ਹੋਣੀ, ਨਹੀਂ ਮਿਲੀ ਹੋਣੀ, ਆ ਮੇਰਾ ਘਰ ਕੋਲੇ ਹੈ ਮੈਂ ਲੈ ਕੇ ਆਉਣਾ। ਸਤਿਗੁਰ ਕਹਿੰਦੇ ਰੁਕ ਜਾ, ਬੜਾ ਔਖਾ ਪੱਲੇ ਕੁਛ ਛਕਾਉਣਾ, ਦਾਨ ਕਰਨਾ, ਦਸਬੰਧ ਕੱਢਣਾ, ਪੁੰਨ ਕਰਨਾ, ਗੁਰੂ ਨਾਨਕ ਸਾਹਿਬ ਦੀ ਜਿਨ੍ਹਾਂ 'ਤੇ ਕਿਰਪਾ ਹੈ ਇਹ ਸਿਰਫ ਉਹ ਹੀ ਕਰ ਸਕਦੇ। ਮੈਂ ਬੜੇ ਗੁਰਮੁਖ ਐਸੇ ਵੇਖੇ, ਬੜਿਆਂ ਨਾਲ ਮੁਲਾਕਾਤ ਹੁੰਦੀ, ਜਿਹੜੇ ਲੱਭ ਲੱਭ ਕੇ ਕਹਿੰਦੇ ਆ ਘਰ ਆਓ ਭਾਈ ਪ੍ਰਸ਼ਾਦ ਛੁੱਟੀ ਹਰ ਇੱਕ ਨੂੰ। ਉਹਨਾਂ ਧਰਮ ਨਹੀਂ ਵੇਖਣਾ, ਕਿਸੇ ਦਾ ਜਾਤ ਨਹੀਂ ਵੇਖਣੀ, ਉਹਨਾਂ ਨੂੰ ਖਵਾ ਕੇ ਖੁਸ਼ੀ ਮਿਲਦੀ ਹੈ। ਇੱਕ ਉਹ ਵੀ ਵੇਖੇ ਆ ਜਿਹੜੇ ਕਹਿੰਦੇ ਯਾਰ ਤੂੰ ਖਵਾ ਦੇ, ਉਹ ਵੀ ਹੁੰਦੇ ਆਪਣੀ ਆਪਣੀ ਖੁਸ਼ੀ। ਹੁਣ ਇਸ ਬੱਚੇ ਨੂੰ ਮਾਂ ਨੇ ਕੀ ਸਿਖਾਇਆ ਸੀ? ਸੰਤ ਮਿਲ ਜਾਣਾ, ਪੁੱਤ ਭੋਜਨ ਪੁੱਛਣਾ ਹੈ, ਪਾਣੀ ਪੁੱਛਣਾ ਹੈ, ਅੰਦਰ ਸੰਸਕਾਰ ਸਾਡੇ ਬਹੁਤ ਵੱਡੀ ਸੇਵਾ ਹੈ। ਸਤਿਗੁਰਾਂ ਬਾਪ ਪੜ੍ਹ ਕਹਿੰਦੇ ਰੋਟੀ ਕਿੱਥੋਂ ਲੈ ਕੇ ਆਏਗਾ? ਕਹਿੰਦਾ ਜੀ ਘਰ ਜਾਊਂਗਾ
मां नूं आखूंगा मां पका देगी। तो गुरु साहब बड़े प्यार नाल पुछदे कहिंदे जी माता ने मना करता, कहिंदे नहीं उसे ने देखिया उह की होया, ताले ओ मां जिन्हें ऐसा लाल जड़िया है पूजन कीन प्रभु ने तब ही कहां चलियो बालक तू अब ही। गुरु नानक साहिब महाराज दूजी बार फिर पुछदे आ कहिंदे बालक किथे चलिया है, जान के वेखदे आ किते खिजदा ते नहीं, बहाना मार के भजदा ते नहीं। सतगुरु कहिंदे पुत्तर किथे चलिया तू, दूजी बार फिर कहिंदा कहिंदा सच्चे पातशाह मैं घर नूं चलिया हाथ बंद कै मैं घर जाऊं ਭੋਜਨ ਭਾਈ ਬਾਲਾ ਜੀ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਉਹ ਨਹੀਂ ਨਾ ਵਿਚਾਰਾ ਜਾਣਦਾ ਵੀ ਕੌਣ ਨੇ, ਕਿਸੇ ਨੂੰ ਕਹਿੰਦੇ ਆ ਭੋਲੇ ਭਾਏ ਮਿਲੇ ਰੱਬ ਰਾਇਆ, ਰੱਬ ਚਲਾਕੀਆਂ ਦੇ ਡੇਰਿਆਂ ਚੋਂ ਨਹੀਂ ਮਿਲਦਾ, ਰੱਬ ਨਫ਼ਰਤਾਂ ਚੋਂ ਨਹੀਂ ਮਿਲਦਾ, ਉਹ ਰੱਬ ਮਿਲਦਾ ਏ ਭੋਲੇ ਭਾਏ। ਉਹ ਕੀ ਪਤਾ ਉਹ ਕਿਹਦੇ ਰੂਪ ਵਿੱਚ ਜਾ ਕੇ ਤੁਹਾਡੇ ਕੋਲ ਪ੍ਰਸ਼ਾਦਾ ਛੱਡਦੇ, ਮੰਗਤੇ ਦੇ ਰੂਪ 'ਚ, ਭਿਖਾਰੀ ਦੇ ਰੂਪ 'ਚ, ਮਿੱਤਰ ਦੇ ਰੂਪ 'ਚ, ਕਿਸੇ ਗੁਰਮਤ ਦੇ ਕਿਸੇ ਸਾਧ ਦੇ ਰੂਪ ਵਿੱਚ। ਇਹ ਨਹੀਂ ਪਤਾ ਗੁਰੂ ਨਾਨਕ ਸਾਹਿਬ ਮਹਾਰਾਜ ਕੀ ਤੋਂ ਮੰਗ ਕੇ ਸ਼ਾਮਿਲ ਹੈ, ਇਹ ਅਸੀਂ ਨਹੀਂ ਜਾਣ ਸਕਦੇ। ਇਸ ਲਈ ਗੁਰੂ ਕੇ ਸਿੱਖ ਦੇ ਦਰਵਾਜ਼ੇ ਸਭ ਲਈ ਸਦਾ ਖੁੱਲ੍ਹੇ ਹੁੰਦੇ ਆ। ਉਹ ਕਹਿੰਦਾ ਜਦ ਮਰਜ਼ੀ ਕੋਈ ਆਏ ਕਿ ਰੱਬ ਦਾ ਹੀ ਦਿੱਤਾ ਹੋਇਆ ਭਾਈ ਮੇਰੇ ਕੋਲ ਮੈਂ ਕੌਣ ਆ, ਸਭ ਉਹਦੀਆਂ ਦਾਤਾਂ। ਛੋਟੇ ਜਿਹੇ ਬੱਚੇ ਦੇ ਸ਼ਬਦ ਅਲਫਾਜ਼ ਬੜੇ ਪਿਆਰੇ ਸੀ, ਮਰਦ ਕਹਿੰਦੇ ਆਟਾ ਕਿੱਥੋਂ ਲੈ ਕੇ ਆਏਗਾ, ਕਿਉਂਕਿ ਉਹਦੀ ਗਰੀਬੀ ਬਹੁਤ ਸੀ, ਅੱਜ ਵੀ ਅਫਗਾਨਿਸਤਾਨ 'ਚ ਗਰੀਬੀ ਬੜੀ ਹੈ। ਕਹਿੰਦਾ ਪਾਤਸ਼ਾਹ ਜਿੱਥੇ ਮੇਰਾ ਪਰਿਵਾਰ ਰੋਟੀ ਖਾਂਦਾ ਦਿਹਾੜੀ ਦਾ ਉੱਥੇ ਹੀ ਲੈ ਕੇ, ਬਸ ਮੈਨੂੰ ਥੋੜ੍ਹਾ ਜਿਹਾ ਸਮਾਂ ਦੇ। ਮਰਦ ਜਾਣ ਨਹੀਂ ਦੇ ਰਹੇ ਉਹਨੂੰ, ਪਰ ਉਹ ਜਾਣ ਦੀ ਜਿੱਦ ਕਰਦਾ ਏ। ਆਪ ਸੰਤ ਸੁਖ ਦੇਹੋ ਕਨੇਰਾ ਪਾਵੋ ਬਦਨ ਭਲਾ ਹੋਏ ਮੇਰਾ। ਗੁਰੂ ਨਾਨਕ ਸਾਹਿਬ ਕਹਿੰਦੇ ਤੂੰ ਕਿਉਂ ਪ੍ਰਸ਼ਾਦਾ ਸਾਨੂੰ ਛਕਾਉਣਾ ਚਾਹੁੰਦਾ, ਵਾਹ ਫਿਰ। ਕਹਿੰਦਾ ਇੱਕ ਤੁਸੀਂ ਮੈਨੂੰ ਸਾਧੂ ਲੱਗਦੇ ਹੋ ਰੱਬ ਦੇ ਪਿਆਰ, ਤੁਹਾਡਾ ਚਿਹਰਾ ਮੈਨੂੰ ਪ੍ਰਭਾਵਿਤ ਕਰਦਾ ਹੈ। ਦੇਖੋ ਮੈਂ ਤੁਹਾਨੂੰ ਪ੍ਰਸ਼ਾਦਾ ਛਕਾਉਂਗਾ, ਭੋਜਨ ਛਕਾਉਂਗਾ, ਤੁਹਾਨੂੰ ਅੰਦਰੋਂ ਸੁੱਖ ਮਿਲੇਗਾ ਤੇ ਤੁਸੀਂ ਮੈਨੂੰ ਸੁੱਖ ਦੇ ਦੋਗੇ। ਆਖੋ ਸਤਨਾਮ ਮਿੱਤਰ ਭਰਿਆ ਗੁਰੂ ਸਾਹਿਬ। ਇੱਕ ਮਾਸੂਮ ਜਿਹਾ ਬੱਚਾ ਕੀ ਕਹਿੰਦਾ ਹੈ, ਉਹਦੀ ਮਾਂ ਨੇ ਸਿਖਾਇਆ ਪੁੱਤ ਕਿਸੇ ਭੁੱਖੇ ਨੂੰ ਭੋਜਨ ਛਕਾਏਗਾ ਤੈਨੂੰ ਅਸੀਸਾਂ ਦੇਵੇਗਾ। ਕਹਿੰਦਾ ਮਹਾਂਪੁਰਖ ਜਦ ਮੈਂ ਤੁਹਾਨੂੰ ਪ੍ਰਸ਼ਾਦਾ ਛਕਾਊਂ ਤੁਹਾਡਾ ਦਿਲ ਕਹੇਗਾ ਨਾ ਵੀ ਬੱਚੇ ਤੂੰ ਸੁਖੀ ਬਸ। ਗੁਰੂ ਸਾਹਿਬ ਬੋਲਿਆ ਨਹੀਂ, ਇਹ ਸੁਣ ਕੇ ਗੁਰੂ ਨਾਨਕ ਸਾਹਿਬ ਇੱਕਦਮ ਖਾਮੋਸ਼ ਹੋ ਗਏ। ਕਿਰਪਾ ਧਾਰ ਗੁਰ ਬਚਨ ਬਖਾਨਾ। ਬੜੇ ਪਿਆਰ ਸਤਿਗੁਰਾਂ ਬਾਂਹ ਫੜ ਕੇ ਨਾ ਉਸ ਬੱਚੇ ਨੂੰ ਇੱਕ ਬਚਨ ਆਖਿਆ ਕੁਝ ਸਮਾਂ ਚੁੱਪ ਕਰਨ ਤੋਂ ਬਾਅਦ। ਇਹ ਰੱਬੀ ਬਾਣੀ ਹੈ, ਰੱਬ ਦੇ ਬੋਲ ਨੇ। ਮਰਦ ਨੇ ਵੇਖਿਆ ਬੱਚਾ ਬਾਹਰੋਂ ਵੀ ਮਾਸੂਮ ਤੇ ਅੰਦਰੋਂ ਵੀ ਮਾਸੂਮ। ਚਲੋ ਮਾਸੂਮੀਅਤ ਤੇ ਹਰ ਇੱਕ ਵਿੱਚ ਹੁੰਦੀ ਹੈ, ਐਡੀ ਵੱਡੀ ਭਾਵਨਾ ਕਿਸੇ ਨੂੰ ਖਵਾ ਕੇ ਖਾਣਾ। ਅੱਜ ਸਾਡੇ ਪਰਿਵਾਰ 'ਚ ਕੋਈ ਬੱਚਾ ਹੋਵੇ ਇੱਕ ਲੇਜ਼ ਦਾ ਪੈਕਟ ਦੇ ਦਿਓ, ਮੈਂ ਕਿਹਾ ਲੈ ਕੇ ਪੈਕਟ ਲੁੱਕ ਜੂ ਇੱਕ ਪਾਸੇ ਜਾ ਕੇ ਗੁਰਮੰਗ ਨਾ ਲਵੇ। ਤੇ ਜਿਹਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨੂੰ ਕੁਛ ਲਿਆ ਕੇ ਦੇ ਦਿਓ, ਸਾਰਿਆਂ ਨੂੰ ਵੰਡ ਦੱਕ ਦਿਓ, ਤੂੰ ਵੀ ਖਾ ਲਾ, ਤੂੰ ਵੀ ਖਾ ਲਾ, ਤੂੰ ਵੀ ਖਾ। ਇਹ ਗੁਰੂ ਪਾਤਸ਼ਾਹ ਦੀ ਦਇਆ। ਐਸੇ ਬੱਚੇ ਤੁਹਾਨੂੰ ਲੱਖਾਂ ਦੇ ਵਿੱਚੋਂ ਕਿਸੇ ਦੋ ਚਾਰ ਘਰਾਂ 'ਚ ਪ੍ਰਾਪਤ ਹੋਣਗੇ ਜੋ ਰੱਬ ਦੇ ਭੇਜੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬੜੇ ਪਿਆਰ ਨਾਲ ਆਪਣੀ ਗੋਦੀ 'ਚ ਬਿਠਾਉਣ ਲੱਗੇ। ਉਹ ਬੈਠਦਾ ਨਹੀਂ, ਕਿਉਂ? ਉਹਨੂੰ ਕਾਹਲੀ ਹੈ, ਮੈਂ ਰੋਟੀ ਲੈ ਆਉਂਦਾ ਨਹੀਂ। ਇਸ ਉਮਰ 'ਚ ਦੇ ਬੱਚਿਆਂ ਨੂੰ ਇਹ ਹੁੰਦਾ ਵੀ ਸਾਨੂੰ ਖਵਾਓ, ਸੋਈ ਅਸੀਂ ਕਿਸੇ ਤੋਂ ਵੀ ਲੈਣਾ, ਮੇਰਾ ਢਿੱਡ ਭਰਨਾ ਚਾਹੀਦਾ, ਮੈਨੂੰ ਖਾਣ ਨੂੰ ਮਿਲਣਾ ਚਾਹੀਦਾ, ਤੂੰ ਖਾਵੇ ਨਾ ਖਾਵੇ ਫਿਕਰ ਕੀ ਹੋਊਗਾ। ਪਰ ਇਸ ਛੋਟੇ ਜਿਹੇ ਬੱਚੇ ਨੂੰ ਫਿਕਰ ਹੈ ਵੀ ਸਾਧੂ ਭੁੱਖੇ ਬੈਠੇ, ਇਹਨਾਂ ਨੂੰ ਛਕਾ ਦਿਆ ਮੈਂ। ਪਹਿਲਾਂ ਖੇਤਾਂ 'ਚੋਂ ਆਪਣੇ ਛੋਲੇ ਪੱਟ ਕੇ ਹੋਲਾਂ ਖਵਾਤੀਆਂ, ਹੁਣ ਰੋਟੀ ਲੈਣ ਚੱਲੇ ਆਏ। ਬਚਨ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ, ਸੱਥਰ ਤੇਰਾ ਲੇਖ ਨਿਹਾਲੀ।
सत्थर नाम है धरती का, लेप नाम है बिस्तरे का, निहाली नाम है रजाई का। गुरु नानक साहब कहते तेरे खेतों की धरती साढ़े वास्ते कोली बिस्तरे का काम करती है, यह साड़ी रजाई है जिते तू प्यार ना बिठा ले। निकेड़ा जिम्मीदार है जरा किसी खेत चढ़ा दे, बल्कि सब सबर तेरा लेप निहाली, पुत्रा तेरा सबर बहुत बड़ा है, तेरा ये सत्थर सानू चंगा लगता है। पाओ तेरा पकवान, पाओ तेरा पकवान, पकवान नाम है भोजन का, पाओ नाम है प्रेम का। साहब कहते रुक जा ना लेके आई भोजन, पुत्रा तेरा प्रेम ही पकवान आया खुशद नाम, तेरा प्रेम ही रोटी है, तुसी खाओ ना खाओ। देखो माया हर एक दी बचूगी, कित यात्रा से जाओ ना, कितने घूमन जा रहे हो, थोड़ा कुछ खाने दिल किया साथी का किया, आप ही कहता चल अपने कुछ खवा कहता, थोड़े नाल वाला अंदरों पता कि कुछ जो छका भी दिता वो असीसा दे रहा अंदरों, वेख कि वाला देता है। गुरु नानक साहब महाराज ने भोजन नहीं मंगया, बच्चा भोजन लैन चलिया, सतगुर कहते तेरा पकवान प्रेम ना है भाई, प्रेम ना रजदी है दुनिया, रब दे प्यारे सतगुर कहते तेरा पकवान बड़ा स्वाद है, तेरे प्रेम ने सानू बल लिया है। नानक सिफती रजिया, गुरु पातशाह कहते नानक सिफती रजिया, अपना नाम लेके सतगुरां ने अकाल पुरख दे परथाए गया, असी ते रब की सिफत ना रजे होए आ, रजिया होया ही किसे गुरु दा सकदा खुशद नाम। जिहड़ा आप भुखा ते ढूठ ढवाई ते लगा उहदे कहिंदा कदों मैं किहदे कोलों की लाया वां, जिहड़ा आप रजिया होया है उही भांडा भर के डोलदा, नहीं ते भुखियां दे ते भांडे मुद्दे ही लैंदे खाली हुंदे। गुरु नानक साहब जी आखण लगे कहिंदे असीं सिफत विच रजे होए आ, तैनूं ही रजाईए। आओ बहो सुल्तान, आओ बहो सुल्तान, मर्द ने बाह फड़ के गोद च बिठा के आखिया हे बादशाह मेरी गोदी बह जा खुशद नाम। सुल्तान कहते आ बादशाह नूं बचना बचना विच बर देता उस खेत दे राखे बच्चे नूं, तू बादशाह होएगा खुशद नाम, बादशाह मुल्क ते राज करेगा। जदों कहते उस बच्चे ने बचन सुने उन्हें समझ नहीं आई इन्हां गल्लां, पर गुरु साहब कहते पुत्रा तेरे वर्गा बादशाह तेरे वर्गा सुल्तान कोई नहीं होना। सुल्तान शब्द मर्द ने रब लई वरते है, तू सुल्तान तहा हाओ पिया तेरी कमन बढ़ाई। सुल्तान कहते पातशाह नूं, पातशाह नाम है तरनकार का, सतगुरा रुतबा दिता, कहते तू बहुत वड्डा राजा है, तू एक दिन राजा बनेगा बादशाह बनेगा, सो समा समाप्त है। बरदे बचन गुरु नानक साहब जी ने बख्शिश कीते आ, अगे जो कुछ भी होएगा कल दे दीवाना च सरवण करांगे। वाहे गुरु वाहे गुरु।